जातना पातना आदरो उदयान भर मिन्ना दावा कहूं को नहीं उदयान भर मिन्ना मित्र ना इठ धन रूपहीन दावा कहूं को नहीं मित्र ना इठ धन रूपहीन किछ साक न सिन्ना किछ साक न सिन्ना ना मुए छान ना छापरी ना मुए घर ना गराव मत हर पूछे कौन है दावा कहूं को नहीं मत हर पूछे कौन है मेरो जात ना नाम छान ना छापरी दावा कहूं को नहीं कबीर बलि मधुकरी लड़ीवार चल दे बाबा कबीर जी दे श्लोकां विच्चों आज इस श्लोक बड़ा गंभीर अर्थ लेके आया है। सोचना पड़ेगा लफ्ज ने कबीर भली मधुकरी मधुकरी दा अखरी अर्थ है ओ कासा ओ चोली जिंदे विच कोई दरवेश कोई फकीर कोई मंगता दान मांग के भोजन छकन लई भोजन इकट्ठा कर दे दर दर ते जांदे मांग के भोजन उस मधुकरी विच पाउंदे पर मैं हैरान बाबा कबीर जी ने ये लफज केडी गहराई विच आखे ने कि मंगते दी मधुकरी भली है बहुत चंगी है सोचना पवेगा एक पासे सतगुरु ही बाणी विच ये गल आखदे ने कि लोग धिकार कहे मंगत जन जेड़े मंगते हाथ विच कासा लेके मधुकरी लेके दर दर ते मंगदे ने लोग उन्हां नूं मान सन्मान नहीं दिंदे बल्कि धिकारा पाउंदे ने लोग धिकार कहे मंगत जन मांगत मान ना पाया पर इत्थे जरूर कुछ सोचन लई गहराई है कि बाबा कबीर ने आख दिता है भली मधुकरी मधुकरी ओ कासा जिन्नू लैके कोई मंगता जा दरवेश फकीर मंगन चढ़िया बड़ी चंगी है हुण इहदे पिछे खलोते होए दो लफज ने जेड़े इनू स्पष्ट कर देने ओ है नाना विद को नाज इन्दे विच तरह तरह दा अनाज तरह तरह दा भोजन जेड़ा किसे दे घर बनिया हुंदा ओ ही कोई उस कासे विच पा दिंदा जेड़ा दरवाजे ते कोई मंगन वाला आवे ये साडे आम रोजाना जीवन विच देखने वाला दृश्य है जदों कोई मंगता
ਲੋੜਵੰਦ ਮੰਗਣ ਆਵੇ ਤੇ ਉਹ ਕਾਸਾ ਆਪਣੀ ਮਧੂਕਰੀ ਅੱਗੇ ਕਰਦਾ ਤੇ ਘਰ ਦਾ ਮਾਲਕ ਜਿਹੜਾ ਉਸ ਮਧੂਕਰੀ ਵਿੱਚ ਕੋਈ ਦਾਣਾ ਕੋਈ ਅਨਾਜ ਕੋਈ ਦਾਨ ਪਾਉਣਾ ਚਾਹੁੰਦਾ ਭੋਜਨ ਪਾਉਣਾ ਚਾਹੁੰਦਾ ਜੋ ਕੁਝ ਉਹਦੇ ਵਿੱਚ ਉਹਦੇ ਘਰ ਵਿੱਚ ਬਣਿਆ ਹੁੰਦਾ ਹੈ ਉਹ ਪਾ ਦਿੰਦਾ ਹੈ ਤੇ ਇੱਕੋ ਹੀ ਕਾਸੇ ਵਿੱਚ ਇੱਕੋ ਹੀ ਮਧੂਕਰੀ ਵਿੱਚ ਸਾਰੀ ਤਰ੍ਹਾਂ ਦਾ ਅਨਾਜ ਤੇ ਭੋਜਨ ਇਕੱਠਾ ਹੁੰਦਾ ਜਾਂਦਾ ਹੈ। ਬੜੀ ਸੋਚਣ ਵਾਲੀ ਗੱਲ ਹੈ। ਜਿਹੜਾ ਮਧੂਕਰੀ ਮੰਗਣ ਵਾਲਾ ਹੈ ਉਹ ਇਹ ਨਹੀਂ ਕਹਿ ਸਕਦਾ ਮੈਨੂੰ ਇਸ ਟੇਸਟ ਦਾ ਇਹੋ ਜਿਹੇ ਸਵਾਦ ਦਾ ਭੋਜਨ ਚਾਹੀਦਾ ਮੈਨੂੰ ਅੱਜ ਆਹ ਭੋਜਨ ਚਾਹੀਦਾ ਹੈ। ਉਹਦਾ ਆਪਣਾ ਸਵਾਦ ਆਪਣੀ ਮਰਜ਼ੀ ਖਤਮ ਹੋ ਗਈ। ਪਹਿਲੀ ਸ਼ਰਤ ਉਸ ਮਧੂਕਰੀ ਵਾਲੇ ਦੀ ਕਿ ਉਹਦਾ ਆਪਣਾ ਕੋਈ ਰਸ ਕਸ ਨਹੀਂ ਆਪਣੀ ਕੋਈ ਭੋਜਨ ਦੀ ਚੋਣ ਨਹੀਂ ਆਪਣਾ ਕੋਈ ਸਵਾਦ ਨਹੀਂ। ਜੋ ਕੁਝ ਨਾਨਾਵੇਦ ਤਰ੍ਹਾਂ ਤਰ੍ਹਾਂ ਦਾ ਭੋਜਨ ਉਸ ਮਧੂਕਰੀ ਵਿੱਚ ਪੈ ਗਿਆ ਉਹ ਉਸਨੂੰ ਉਸੇ ਰੂਪ ਵਿੱਚ ਛਕ ਜਾਂਦਾ ਹੈ। ਨਾਨਾਵੇਦ ਕੁੰਡਾਜ ਇਹਦਾ ਮਤਲਬ ਮਧੂਕਰੀ ਵਾਲੇ ਦਾ ਆਪਣਾ ਰਸ ਕਸ ਪਹਿਲਾਂ ਮਿਟਾਉਣਾ ਜ਼ਰੂਰੀ ਹੈ। ਪਹਿਲੀ ਸ਼ਰਤ। ਦੂਜਾ ਹੈ ਦਾਵਾ ਕਹੂੰ ਕੋ ਨਹੀਂ। ਇੱਕ ਦਰਵਾਜ਼ੇ ਤੇ ਪੁੱਜੇ ਆ ਉੱਥੋਂ ਕੁਛ ਨਹੀਂ ਮਿਲਿਆ ਅਗਲੇ ਦਰਵਾਜ਼ੇ ਤੇ ਕੋਈ ਦਾਵਾ ਨਹੀਂ ਕੋਈ ਪਕੜ ਨਹੀਂ ਕੋਈ ਐਸਾ ਖਿਆਲ ਨਹੀਂ ਕਿ ਆਹ ਘਰ ਮੇਰੇ ਲਈ ਆਹ ਕੁਝ ਬਣਾ ਕੇ ਰੱਖੇ ਜਾਂ ਇਸ ਘਰ ਤੇ ਮੇਰਾ ਕੋਈ ਦਾਵਾ ਹੈ ਕਿਸੇ ਮਹੱਲ ਤੇ ਕਿਸੇ ਧਰਤੀ ਤੇ ਕਿਸੇ ਦੇਸ਼ ਤੇ ਕੋਈ ਦਾਵਾ ਨਹੀਂ। ਦਾਵਾ ਦਾ ਆਖਰੀ ਅਰਥ ਹੈ ਪਕੜ ਆਪਣਾ ਕੋਈ ਦਾਵਾ ਨਹੀਂ। ਇਹ ਦੋਨੋਂ ਗੱਲਾਂ ਮਧੂਕਰੀ ਮੰਗਣ ਵਾਲੇ ਨਾਲ ਇੱਕ ਸ਼ਰਤ ਦੇ ਰੂਪ ਵਿੱਚ ਜੁੜੀਆਂ ਹੋਈਆਂ ਨੇ ਤੇ ਬਾਬਾ ਕਬੀਰ ਜੀ ਨੇ ਕਿਹੜੀ ਗਹਿਰਾਈ ਨਾਲ ਆਖਿਆ। ਕਹਿੰਦੇ ਨੇ ਬਹੁਤ ਚੰਗੀ ਇਹ ਮਧੂਕਰੀ ਹੈ। ਸਤਿਗੁਰੂ ਨੇ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ ਵੀ ਆਪਣੀ ਰਸਨਾ ਤੋਂ ਇੱਕ ਗੱਲ ਆਖੀ ਆਸਾ ਮਨਸਾ ਸਗਲ ਤਿਆਗੇ। ਇਹ ਵੀ ਉਸ ਦਰਵੇਸ਼ ਦੀ ਨਿਸ਼ਾਨੀ ਆਸਾ ਮਨਸਾ ਸਗਲ ਤਿਆਗੇ ਜਗ ਤੇ ਰਹੇ ਨਿਰਾਸਾ। ਜਿਹੜਾ ਅਭਿਆਗਤ ਲੋੜਵੰਦ ਦਰਵਾਜ਼ੇ ਤੇ ਮੰਗਣ ਆਵੇ ਉਹਦੇ ਮਨ ਅੰਦਰ ਕੋਈ ਆਪਣੀ ਚਾਹਤ ਨਹੀਂ ਹੋਣੀ ਚਾਹੀਦੀ। ਪਿਛਲੇ ਦਿਨਾਂ ਵਿੱਚ ਵੀ ਇੱਕ ਲਫ਼ਜ਼ ਆਏ ਸਨ ਮਨ ਦਾ ਮਰਨਾ ਕੀ ਹੈ ਉਹਦੀ ਚਾਹਤ ਖਤਮ ਹੋ ਜਾਣੀ। ਤਨ ਦੀ ਮੌਤ ਮੈਂ ਕੀਤੀ ਸੀ ਤਨ ਦੀ ਮੌਤ ਦੀ ਨਿਸ਼ਾਨੀ ਹੈ ਉਹਦੀ ਆਪਣੀ ਮਰਜ਼ੀ ਖਤਮ ਹੋ ਗਈ। ਹੁਣ ਮੈਨੂੰ ਮੇਰੇ ਤੇ ਪੈਣ ਵਾਲਾ ਕਫਨ ਰੇਸ਼ਮ ਦਾ ਹੋਣਾ ਚਾਹੀਦਾ ਜਾਂ ਖੱਦਰ ਦਾ ਹੋਣਾ ਚਾਹੀਦਾ। ਗੁਰੂ ਨੇ ਵੀ ਬਾਣੀ ਵਿੱਚ ਆਖ ਦਿੱਤਾ ਜੋ ਮ੍ਰਿਤਕ ਕੋ ਚੰਦਨ ਚੜਾਵੇ ਉਸ ਤੇ ਕਹੋ ਕਮਣੇ ਫਲ ਪਾਵੇ। ਜੋ ਮ੍ਰਿਤਕ ਕੋ ਬਿਸ਼ਟਾ ਮਾਹਿਰ ਲਾਈ ਤੋ ਮ੍ਰਿਤਕ ਕਾ ਕਿਆ ਘਟ ਜਾਈ। ਕਿਉਂਕਿ ਤਨ ਦਾ ਮਰਨਾ ਵੀ ਉਹਦੀ ਮਰਜ਼ੀ ਚਾਹਤ ਖਤਮ ਹੋ ਜਾਣਾ ਹੈ ਤੇ ਮਨ ਦਾ ਮਰਨਾ ਵੀ ਉਹ ਹੈ ਜਿਸ ਦਾ ਸੰਬੰਧ ਗੁਰੂ ਬਚਨਾਂ ਤੇ ਗੁਰੂ ਸਿਧਾਂਤ ਨਾਲ ਹੈ। ਗੁਰੂ ਬਾਰ ਬਾਰ ਆਖਦੇ ਨੇ ਮਨ ਮਰੇ ਧਾਤ ਮਰ ਜਾਏ ਬਿਨ ਮਨ ਮੂਏ ਕਹਿ। ਮਨ ਮਰਨ ਦੀ ਗੱਲ ਬਾਰ ਬਾਰ ਆਖੀ ਗਈ ਤੇ ਮਰਨ ਦੀ ਨਿਸ਼ਾਨੀ ਉਹ ਹੈ ਮਨ ਦੀ ਚਾਹਤ ਖਤਮ ਹੋ ਜਾਏ ਮਨ ਦੀ ਇੱਛਾ ਖਤਮ ਹੋ ਜਾਏ ਮਨ ਦੀ ਆਸਾ ਖਤਮ ਹੋ ਜਾਏ। ਤੇ ਇੱਥੇ ਵੀ ਬਾਬਾ ਕਬੀਰ ਜੀ ਨੇ ਇਹੋ ਆਖਿਆ ਕਹਿੰਦੇ ਨੇ ਮਧੂਕਰੀ ਵਾਲਾ ਮੈਨੂੰ ਇਸ ਲਈ ਚੰਗਾ ਲੱਗਾ ਕਿਉਂਕਿ ਉਹਦੇ ਮਨ ਦਾ ਰਸ ਕਸ ਸਵਾਦ ਦਾਵਾ ਸਭ ਕੁਝ ਖਤਮ ਹੋ ਗਿਆ। ਉਹ ਫਕੀਰ ਹੈ ਦਰਵੇਸ਼ ਹੈ ਤੇ ਮੰਗਣ ਚੜਿਆ ਹੋਇਆ। ਜੋ ਕੁਝ ਮਿਲ ਗਿਆ ਜੋ ਤੂੰ ਦੇ ਸੋਈਓ ਖਾਓ ਵਿਆਹ ਦਰ ਨਾਹੀਂ ਕਹਿ ਦਰ ਜਾਊ ਲੋ ਆ ਹੈ ਮਧੂਕਰੀ। ਬਾਬਾ ਕਬੀਰ ਨੇ ਆਖਿਆ ਕਬੀਰ ਭਲੀ ਮਧੂਕਰੀ ਨਾਨਾ ਵਿਧ ਕੋ ਨਾਜ ਦਾਵਾ
ਕਹੂੰ ਕੋ ਨਹੀਂ ਗਿੰਜਾ ਇੱਕ ਕਿਸੇ ਚੀਜ਼ ਤੇ ਇੱਕ ਕਿਸੇ ਮਹੱਲ ਤੇ ਕਿਸੇ ਧਰਤੀ ਤੇ ਦਾਵਾ ਨਾ ਹੋਵੇ ਤੇ ਫਕੀਰ ਸਭ ਕੁਝ ਤਿਆਗ ਕੇ ਦਰ ਦਰ ਜਾ ਰਿਹਾ ਹੋਵੇ ਕਹਿੰਦੇ ਨੇ ਇਹੋ ਜਿਹਾ ਮਨੁੱਖ ਤਾਂ ਦੀਨ ਸਾਰਾ ਸੰਸਾਰ ਹੀ ਆਪਣਾ ਘਰ ਹੈ ਬੜੋ ਦੇਸ਼ ਬੜ ਰਾਜ ਉਹਦਾ ਸਾਰਾ ਰਾਜ ਹੀ ਆਪਣੇ ਨਾ ਉਹਦੇ ਰਾਜ ਇਸ਼ੂ ਹੈ ਨਾ ਉਹਦੀ ਧਰਤੀ ਇਸ਼ੂ ਹੈ ਨਾ ਉਹਦਾ ਆਪਣਾ ਕੋਈ ਰਸ ਕਸ ਸਵਾਦ ਇਸ਼ੂ ਹੈ ਇਸ ਲਈ ਬਾਬਾ ਕਬੀਰ ਕਹਿੰਦੇ ਨੇ ਮੈਨੂੰ ਮਧੁਕਰੀ ਬੜੀ ਚੰਗੀ ਲੱਗਦੀ ਹੈ ਕਹਿਣ ਲੱਗ ਪਰ ਸੋਚਿਓ ਇੱਕ ਗੱਲ ਕਹਾਵਤ ਦੁਨੀਆਂ ਨੇ ਐਵੇਂ ਨਹੀਂ ਬਣਾ ਦਿੱਤੀ ਕਹਿਣ ਲੱਗੇ ਮੰਗ ਖਾਣਾ ਤੇ ਥੋੜ ਕਾ ਦੀ ਕਹਾਵਤ ਪੰਜਾਬੀ ਦੀ ਪੁਰਾਣੀ ਬਣੀ ਹੋਈ ਸੀ ਮੰਗ ਖਾਣ ਵਾਲੇ ਨੂੰ ਥੋੜ ਕੋਈ ਨੀ ਮੰਗ ਖਾਣਾ ਤੇ ਥੋੜ ਕਾ ਦੀ ਅਗਲੇ ਪਾਸੇ ਇੱਕ ਲਫ਼ਜ਼ ਸਨ ਪੁੰਜੇ ਸੌਣਾ ਤੇ ਸੌੜ ਕਾ ਦੀ ਜਿਹੜਾ ਮਨੁੱਖ ਦਾ ਆਪਣਾ ਜਦੋਂ ਕੋਈ ਕਿਸੇ ਚੀਜ਼ ਤੇ ਦਾਵਾ ਘਰ ਬਣਾਉਂਦਾ ਹੈ ਤੇ ਫਿਰ ਉਦੋਂ ਉਹਨੂੰ ਮਿਣ ਮਿਣ ਕੇ ਦੇਣਾ ਪੈਂਦਾ ਬਣਾਉਣ ਵਾਲੇ ਨੂੰ ਵੀ ਮੈਨੂੰ ਐਡਾ ਕਮਰਾ ਚਾਹੀਦਾ ਹੈ ਇੰਨਾ ਕੋਨ ਦੇ ਵਿੱਚ ਬੈੱਡ ਚਾਹੀਦਾ ਹੈ ਇੰਨੀ ਚੌੜੀ ਰਜਾਈ ਚ ਸਭ ਚੀਜ਼ ਦੀ ਮਿੰਨਤੀ ਸ਼ੁਰੂ ਹੋ ਜਾਂਦੀ ਹੈ ਤੇ ਜਿਸ ਦਿਨ ਦਾਵਾ ਖਤਮ ਹੋ ਜਾਏ ਉਦੋਂ ਸਭ ਚੀਜ਼ ਅਣਗਿਣਤ ਤੇ ਅਣਮਿਣਤ ਹੋ ਜਾਂਦੀ ਹੈ ਲਓ ਇਸ ਲਈ ਬਾਬਾ ਕਬੀਰ ਮਧੂਕੀ ਨੂੰ ਭਲਾ ਆਖਿਆ ਕਹਿਣ ਲੱਗੇ ਕਬੀਰ ਭਲੀ ਮਧੂਕਰੀ ਨਾਨਾ ਵਿਧ ਕੋ ਨਾਜ ਦਾਵਾ ਕਹੂੰ ਕੋ ਨਹੀਂ ਪਰ ਮੈਂ ਹੈਰਾਨ ਹੁੰਦਾ ਅੱਜ ਸੰਸਾਰ ਅੰਦਰ ਅਜੀਬ ਕਿਸਮ ਦਾ ਮਾਹੌਲ ਬਣ ਗਿਆ ਮਧੂਕਰੀ ਵਾਲੇ ਦੂਜਿਆਂ ਨੂੰ ਤਾਂ ਮੰਗਤਾ ਆਖਦੇ ਨੇ ਤੇ ਆਪਣਾ ਨਾਮ ਉਹਨਾਂ ਦਰਵੇਸ਼ ਸੰਤ ਭਾਈ ਰੱਖ ਲਏ ਹੁਣ ਉਹ ਕਰਦੇ ਕੀ ਨੇ ਮੰਗਦੇ ਉਹ ਵੀ ਮਧੂਕਰੀ ਨੇ ਪਰ ਉਹ ਕਿਸੇ ਕੌਲਿਆਂ ਵਿੱਚ ਕਾਸਿਆਂ ਵਿੱਚ ਨਹੀਂ ਮੰਗਦੇ ਆ ਜਦੋਂ ਹਾੜੀ ਸਿਆਉਣੀ ਹੁੰਦੀ ਹੈ ਉਦੋਂ ਪਿੰਡਾਂ ਵਾਲੇ ਵਿਚਾਰੇ ਗਰੀਬ ਕਿਸਾਨ ਦੇਖਦੇ ਨੇ ਟਰੱਕਾਂ ਦੇ ਟਰੱਕ ਕਾਸੇ ਦੀ ਨਹੀਂ ਛੋਟੇ ਜਿਹੇ ਕੋਲੇ ਦੀ ਲੋੜ ਨਹੀਂ ਉਹ ਤਾਂ ਟਰੱਕ ਲੈ ਕੇ ਆ ਜਾਂਦੇ ਤੇ ਬੋਰੀਆਂ ਦੇ ਹਿਸਾਬ ਨਾਲ ਜੋਰੀ ਮੰਗੇ ਦਾਨਵੇ ਲਾ ਲਓ ਬਾਬਰ ਦਾ ਰੂਪ ਧਾਰਨ ਕਰ ਪੈਂਦੇ ਅੱਜ ਦੇ ਮਧੂਕਰੀ ਵਾਲੇ ਆ ਨੇ ਪਰ ਬਾਬਾ ਕਬੀਰ ਆਪਣੀ ਰਸਨਾ ਤੋਂ ਆਖਦੇ ਨੇ ਦਰਵੇਸ਼ੀ ਕੋ ਜਾਣ ਸੀ ਵਿਰਲਾ ਕੋ ਦਰਵੇਸ਼ ਉਹ ਦਰਵੇਸ਼ ਜਿਹੜਾ ਮਧੂਕਰੀ ਮੰਗਣ ਵਾਲਾ ਹੈ ਉਹ ਹਰ ਕਿਸੇ ਨੂੰ ਹਰ ਕੋਈ ਉਹਦੀ ਸ਼ਰਤ ਨਹੀਂ ਪੂਰੀ ਕਰ ਸਕਦਾ ਉਹ ਕਿਹੋ ਜਿਹਾ ਹੋਣਾ ਚਾਹੀਦਾ ਹੈ ਸਤਿਗੁਰੂ ਕਹਿੰਦੇ ਨੇ ਦਰਵੇਸ਼ੀ ਕੋ ਜਾਣ ਸੀ ਵਿਰਲਾ ਕੋ ਦਰਵੇਸ਼ ਇਹ ਘਰ ਘਰ ਹੰਡੇ ਮੰਗਦਾ ਜਿਹੜਾ ਘਰ ਘਰ ਮੰਗਣ ਵਾਲਾ ਉਸੇ ਨੂੰ ਹੀ ਦਰਵੇਸ਼ ਆਖੀਏ ਉਸੇ ਨੂੰ ਹੀ ਸੰਤ ਆਖੀਏ ਜਿਹੜਾ ਥਾਂ ਥਾਂ ਤੋਂ ਆਪਣੇ ਲਈ ਅਨਾਜ ਬੋਰੀਆਂ ਮੰਗ ਕੇ ਤੇ ਕਹਿੰਦਾ ਮੈਂ ਲੰਗਰ ਚਲਾ ਰਿਹਾ ਦੂਜਿਆਂ ਨੂੰ ਕੁਝ ਖਵਾ ਰਿਹਾ ਬੜੀ ਅਜੀਬ ਗੱਲ ਹੈ ਉਹ ਭਲਿਆ ਤੂੰ ਤਾਂ ਆਪ ਮੰਗ ਕੇ ਖਾਣ ਵਾਲਾ ਤੂੰ ਦੂਜੇ ਨੂੰ ਕਿੱਥੋਂ ਖਵਾ ਸਕਣਾ ਤੋ ਸਤਿਗੁਰੂ ਨੇ ਆਪਣੀ ਰਸਨਾ ਤੋਂ ਇਸੇ ਲਈ ਆਖ ਦਿੱਤਾ ਅਭਿਆਗ ਤੇ ਇਹ ਨਾ ਆਖੀਏ ਜੇ ਪਰ ਘਰ ਭੋਜਨ ਕਰੇਨ ਉਧਰੇ ਕਾਰਨ ਆਪਣੇ ਬਹਿਲੇ ਭੇਖ ਕਰੇਨ ਕਿ ਇੱਥੋਂ ਤੱਕ ਕਹਿਣ ਲੱਗੇ ਭਾਈ ਗੁਰਦਾਸ ਨੇ ਆਖਿਆ ਕਹਿਣ ਲੱਗੇ ਕੇਤੜਿਆਂ ਅਭਿਆਗਤ ਘਰ ਘਰ ਮੰਗਦੇ ਲੈ ਕਨਸੋਆਂ ਕਣਸੋਆ ਕੀ ਹੁੰਦਾ ਸੀ ਕਣਸੋ ਲੈਣੀ ਫਲਾਣੇ ਦੇ ਘਰ ਕਿੰਨਾ ਕੁ ਅਮੀਰੀ ਹੈ ਮੈਂ ਉਹਦੇ ਘਰ ਮੰਗਣ ਜਾਵਾਂ ਤੇ ਉਹਨੂੰ ਆਖਾਂ ਵੀ ਇੰਨਾ ਤੈਨੂੰ ਦਾਨ ਕਰਨਾ ਪੈਗਾ ਫਲਾਣੇ ਘਰ ਅੰਦਰ ਕਿੰਨਾ ਕੁ ਅਨਾਜ ਪੈਦਾ ਹੋਇਆ ਕਿਸੇ ਜ਼ਿਮੀਂਦਾਰ ਦੇ ਘਰ ਉਹਦੇ ਘਰੋਂ ਜਾਂ ਫਲਾਣੇ ਦੇ ਘਰ ਵਾਹਿਗੁਰੂ ਦੇ ਦਾਤ ਬਖਸ਼ੀਏ ਮੁੰਡਾ ਹੋਇਆ ਉਹਦੇ ਘਰ ਬੱਚੇ ਦਾ ਵਿਆਹ ਤੋ ਇਹਦੀਆਂ ਕਨਸੋਆਂ ਲੈ ਕੇ ਜਿਹੜੇ ਦਰਵੇਸ਼ ਅਖਵਾਉਣ ਵਾਲੇ ਸੰਤ ਦਰਵੇਸ਼ੀ ਬਾਣੇ ਵਿੱਚ ਨੇ ਉਹ ਵੀ ਮੰਗਤੇ ਬਣ ਜਾਂਦੇ ਨੇ ਤੇ ਫਿਰ ਉਹਨਾਂ ਨਾਲੋਂ ਬਾਬਾ ਕਬੀਰ ਜੀ ਨੇ ਇਹੋ ਗੱਲ ਆਖੀ ਕਹਿਣ ਲੱਗੇ ਮੈਨੂੰ ਤਾਂ ਉਹ ਮਧੂਕਰੀ ਵਾਲਾ ਦੇਖਣ ਨੂੰ ਚੰਗਾ ਲੱਗਦਾ ਹੈ ਭਲਾ ਲੱਗਦਾ ਹੈ ਜਿਹੜਾ ਨਾ ਤਾਂ ਆਪਣੇ ਰਸ ਕਸ ਨਾਲ ਜੁੜਿਆ ਹੋਇਆ ਨਾ ਕਿਸੇ ਮਹੱਲਾਂ ਡੇਰਿਆਂ ਤੇ ਵੱਡੇ ਵੱਡੇ ਮਹਿਲ ਮਾੜੀਆਂ ਨਾਲ ਜੁੜਿਆ ਹੋਇਆ ਬਾਬਾ ਕਬੀਰ ਇਹੋ ਗੱਲ ਆਖਦੇ ਨੇ ਕਹਿੰਦੇ ਕਬੀਰ ਭਲੀ ਮਧੂਕਰੀ ਕਬੀਰ
भली मधुकरी नाना विद को नाज नाना विद को नाज दावा कहूं को नहीं बड़ो देश बडराज बड़ो देश बडराज कबीर भली मधुकरी कबीर भली मधुकरी भली मधुकरी भली तो ख्याल करियो बाबा कबीर जी ने आज दे श्लोक विच मनो रस कस इच्छावां आसा मनसा त्यागन वाले नु मधुकरी वाला दरवेश मन्या है। तेरा दरवेशों वाला बाणा पाणना वाला नहीं बल्कि सतगुरु ने बाणी विच ही आख दिता, कहन लगे काले मेंढे कपड़े काला मेंढा वेश गुना ही भरिया मैं फिरा लोग कहन दरवेश। लोग तो उस गुनाहां दे भरे हुए मनुख नु भी दरवेश आख दिंदे ने, क्यों? क्योंकि उन्हें दरवेशों वाले कपड़े पाए हुंदे, उन्हें बाणा पाया होंदा, उन्हें लंबा चोला पाया होंदा, उन्हें गल विच माला पाई होंदी। पर बाबा कबीर कहते ने नहीं, आसा मनसा सगल त्यागे जगते रहे निराशा। ऐसा मनुख जेड़ा है उन्दा अभ्यागत होना उन्दे मधुकरी विचों रस कस खत्म करने, एहो ही दरवेश दी निशानी है। ते ऐसे दरवेश दा ही मान सन्मान बाबा कबीर जी करदे होए आखदे कबीर भली मधुकरी। सो इन्हां शब्दां नाल ते मान दा जा चुका फतेह बुलाओ। वाहिगुरु जी का खालसा, वाहिगुरु जी की फतेह।